PV 12200 यानी कि 10 किलोवाट का इन्वर्टर है फ्रोनस कंपनी का। ठीक है जी, यह लीथियम बैटरी है, यह लीथियम बैटरी है, यह फ्रोनस का इन्वर्टर 10 किलोवाट, यह इसका समान है। ठीक है, यह वोल्ट प्रोटेक्शन है, यह डबल चेंज ओवर। ठीक है जी, ये समान होर जो व्डे 10 किलोवाट की ना, यह थोड़ा जहा डिफरेंट होंगे। एक है ब्रेकर वध होंगे, AC ब्रेकर, एक DC ब्रेकर वध होंगे। वो भी इंशाल्लाह तुहानूं बाद च दिखावांगे, क्योंकि यह 9 प्लेटां इहदे नाल लगणियां या अपने नूं टोटल 24 लगदियां वा। 12 प्लेटां इहदे नाल ला सकदे, 12 इहदे नाल ला सकदे। ठीक है जी, इहदा करके ना इहनूं 2 लगदे DC ब्रेकर, यह बैटरी का ब्रेकर आ लीथियम बैटरी का। ठीक है जी, उस तो बाद गट्टियां पेच 18 वे जी यदि DP है, DP बॉक्स। ठीक है जी, यह समान है ड्रेन पैप, डक्ट पट्टी वगैरह वा। हुण इंशाल्लाह फिटा करते हैं।
10 ਕਿਲੋ ਵਾਟ ਆ PV 12000 ਠੀਕ ਆ ਤੇ ਸੋਲਰ ਪਲੇਟਾਂ ਵਾ 18 ਅਸੀਂ ਅਲਹਮਦੁਲਿਲਾ ਸਵੇਰ 6 ਵਜੇ ਆਏ ਆ ਤੇ ਇਹ ਮਗਰਬ ਦੀ ਐਲਾਨ ਹੋ ਗਿਆ ਠੀਕ ਆ ਇਹ ਦੇਖੋ ਹਨੇਰਾ ਹੋ ਗਿਆ ਠੀਕ ਆ ਜੀ ਤੇ ਇਹ ਸੋਲਰ ਬਿਲਕੁਲ ਮਾਸ਼ਾਅੱਲਾ ਮੁਕੰਮਲ ਆ ਬੈਟਰੀ ਜਿਹੜੀ ਇਹ ਔਖੀ ਲੱਗਦੀ ਹੁੰਦੀ ਆ ਲੀਥੀਅਮ ਬੈਟਰੀ ਨਾ ਬਹੁਤ ਔਖੀ ਲੱਗਦੀ ਆ ਠੀਕ ਆ ਵਜ਼ਨੀ ਹੁੰਦੀ ਆ ਇਹ ਵੀ ਲਗਾਤੀ ਅਸੀਂ ਇਸੇ ਟਾਈਮ 'ਚ ਇਹ 10 ਕਿਲੋ ਦਾ ਇਨਵਰਟਰ ਲਾ ਲਿਆ ਇਹ DP ਬਾਕਸ ਲਾਤਾ ਠੀਕ ਆ ਇਹ ਮੁਕੰਮਲ ਹੋ ਗਿਆ ਸ਼ੁਕਰ ਅਲਹਮਦੁਲਿਲਾ ਹੁਣ ਭਾਈ ਨੂੰ ਪੁੱਛਦੇ ਆ ਕਿ ਜਿੱਦਾਂ ਦਾ ਕੰਮ ਤੁਸੀਂ ਵੀਡੀਓ 'ਚ ਦੇਖਦੇ ਆ ਉਹੀ ਹੋਇਆ ਵਾ ਜਾਂ ਕੋਈ ਫਰਕ ਹੈਗਾ ਇਹ DP ਆ ਮਾਸ਼ਾਅੱਲਾ 18 ਵੇ ਵਾਲੀ ਯਾਨੀ ਕਿ 18 ਸਿੰਗਲ ਪੋਲ ਬ੍ਰੇਕਰ ਵਾਲੀ ਇਹ ਵੋਲਟ ਪ੍ਰੋਟੈਕਸ਼ਨ ਹੈ ਚੇਂਜ ਓਵਰ ਆ ਡਬਲ ਠੀਕ ਆ ਜੀ ਇੱਥੇ ਵਾਪਡਾ ਤੇ ਇੱਥੇ ਸੋਲਰ ਤੇ ਕਿਉਂਕਿ 10 ਕਿਲੋ ਵਾਟ ਇਹਨੂੰ ਹੈਵੀ ਲਾਇਆ ਇਹ ਇਹਨਾਂ ਜਿਹੜੀ ਵਾਪਡਾ ਇਹਨੂੰ ਸੋਲਰ ਨੂੰ ਦਿੱਤੀ ਹੋਈ ਆ ਇਹ ਲੋ ਆਊਟ ਆ ਹਾਈ ਆਊਟ ਠੀਕ ਆ ਤੇ ਇਹ ਸੋਲਰ ਪੈਨਲ ਜਿਹੜੇ ਆ ਨਾ 2 ਸਟਿੰਗਾਂ ਆ ਮਾਸ਼ਾਅੱਲਾ ਯਾਨੀ ਕਿ 9 ਪਲੇਟਾਂ ਦੀਆਂ ਨਾ 2 ਤਾਰਾਂ ਨੀਚੇ ਆ ਰਹੀਆਂ ਤੇ ਉਹਨਾਂ ਦੇ ਆ PV1 ਤੇ PV2 ਠੀਕ ਆ ਜੀ ਇਹ ਬ੍ਰੇਕਰ ਆ ਹਰ ਸ਼ੈ ਮੁਕੰਮਲ ਹੋ ਗਈ ਅਲਹਮਦੁਲਿਲਾ ਸੋਲਰ ਚੋਂ 90 ਵੋਲਟ ਆ ਰਿਹਾ ਇਸ ਟਾਈਮ ਤੇ ਲੋਡ ਜਿਹੜਾ ਵਾ ਇਹ ਚੱਲ ਰਿਹਾ ਇੱਕ ਆਪਣਾ 1000 ਵਾਟ ਠੀਕ ਆ ਜੀ